आज युवाओं को नशे से दूर रहकर खेलों की ओर आकर्षित करने के उद्देश्य से पंजाब ट्रेडर बोर्ड एक्साइज एंड टैक्सेशन विभाग के चेयरमैन एवं वरिष्ठ कांग्रेस नेता पुनीत पिंटा ने गांव घो स्थित अपने निवास स्थान पर विधानसभा हलका सुजानपुर की 20 पंचायतों को खेलों की किटें भेंट की। इस मौके पर उन्होंने कहा कि पंजाब सरकार युवाओं के प्रति गंभीर है। मुख्यमंत्री चरणजीत सिंह चन्नी का सपना है कि पंजाब का युवा नशे से दूर रहकर खेलों के प्रति आकर्षित होकर पंजाब एवं देश का नाम रोशन कर सके। इस मौके पर उपस्थित पंचों सरपंचों एवं अन्य गणमान्य लोगों की ओर से चेयरमैन पिंटा और पंजाब सरकार का आभार व्यक्त किया गया। सरकार वालों क्योंकि पंजाब सरकार नौजवान साथियों के नाम है और पंजाब सरकार चाहती है कि जिहड़ी साडी नौजवान पीढ़ी है वह नशियां की प्रवृत्ति तो दूर होकर अपने शरीरिक विकास कराए। शरीरिक विकास के होने साडा मेंटली विकास भी होंदा है ते विकास उदो ही होंदा है जो साडे नौजवान साथी खेडां वल रुचि लैंदे और मैनू बड़ी खुशी महसूस होंदी है कि साडे सुजानपुर विधानसभा च 90% जिहड़े बच्चे ने ਉਹ ਬਹੁਤ ਅੱਗੇ ਵੱਧ ਕੇ ਖੇਡਾਂ ਵਿੱਚ ਜਿਹੜਾ ਹੈ ਹਿੱਸਾ ਲੈ ਰਿਹਾ ਔਰ ਉਹਦੇ ਤਹਿਤ ਹੀ ਅੱਜ ਅਸੀਂ 20 ਪੰਚਾਇਤਾਂ ਦੇ ਵਿੱਚ ਜਿਹਦੇ ਸਾਡੇ ਅਰਾਊਂਡ ਕੋਈ 39 ਪਿੰਡ ਨੇ 20 ਪੰਚਾਇਤਾਂ ਦੇ ਵਿੱਚ ਅੱਜ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕ੍ਰਿਕਟ ਦੀਆਂ ਸਪੋਰਟਸ ਕਿੱਟਾਂ ਡਿਸਟ੍ਰੀਬਿਊਸ਼ਨ ਕੀਤੀ ਹੈ ਔਰ ਲੋਕਾਂ ਦੇ ਵਿੱਚ ਜਨਤਾ ਦੇ ਵਿੱਚ ਸਾਡੇ ਨੌਜਵਾਨ ਸਾਥੀਆਂ ਦੇ ਵਿੱਚ ਬੜਾ ਉਤਸ਼ਾਹ ਸੀ ਕਿ ਜਿਹੜੀਆਂ ਉਹਨਾਂ ਨੂੰ ਕਿੱਟਾਂ ਮਿਲੀਆਂ ਕੋਈ ਜਿਹੜੀਆਂ ਆਮ ਲੋਕ ਦਿੰਦੇ ਸੀ ਉਹ ਨਹੀਂ ਬਲਕਿ ਇੱਕ ਅੱਛੀ ਕੰਪਨੀ ਸਪਾਰਟਨ ਕੰਪਨੀ ਦੀਆਂ ਕਿੱਟਾਂ ਦਿੱਤੀਆਂ ਗਈਆਂ ਤਾਂ ਜੋ ਉਹ ਆਪਣਾ ਵੱਧ ਤੋਂ ਵੱਧ ਜਿਹੜਾ ਸਮੇਂ ਹੈ ਉਹ ਖੇਲਾਂ ਦੇ ਪ੍ਰਤੀ ਆਪਣਾ ਗੁਜ਼ਾਰਨ ਆਪਣੇ ਸਰੀਰ ਨੂੰ ਫਿੱਟ ਰੱਖਣ ਔਰ ਸਰੀਰ ਨੂੰ ਫਿੱਟ ਰੱਖਣ ਦੇ ਨਾਲ ਨਾਲ ਸਾਡੇ ਪ੍ਰਦੇਸ਼ ਦਾ ਸਾਡੇ ਇਲਾਕੇ ਦਾ ਨਾਮ ਵੀ ਜਿਹੜਾ ਉਹ ਹਾਈ ਲੈਵਲ ਦੇ ਉੱਤੇ ਜਾ ਕੇ ਕੰਪੀਟੀਸ਼ਨ ਖੇਡ ਕੇ ਰੋਸ਼ਨ ਕਰਨ ਔਰ ਮੈਂ ਚਾਹੁੰਦਾ ਇਹ ਤਾਂ ਹਾਲੇ ਸਾਡੀਆਂ ਸ਼ੁਰੂਆਤਾਂ ਹੈ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋ ਕਿ ਸਾਡਾ ਪਹਿਲਾ ਸਟੇਡੀਅਮ ਜਿਹੜਾ ਘੋ ਦੇ ਵਿੱਚ ਵੀ ਬਣ ਕੇ ਆਲਮੋਸਟ 80% ਰੈਡੀ ਹੋ ਗਿਆ ਇਹਦੇ ਨਾਲ ਹੀ ਸਾਡਾ ਇੱਕ ਸਿੰਥੈਟਿਕ ਕੋਰਟ ਦਾ ਜਿਹੜਾ ਸੁਪਨਾ ਸੀ ਕਿਉਂਕਿ ਨੌਜਵਾਨ ਸਾਥੀ ਸਾਡੇ ਮੈਕਸੀਮਮ ਜਿਹੜੇ ਹੈ ਆਰਮੀ ਵਿੱਚ ਜਾਣਾ ਚਾਹੁੰਦੇ ਆ ਜਾਂ ਡਿਫੈਂਸ ਫੋਰਸਿਸ ਦੇ ਵਿੱਚ ਜਾਣਾ ਚਾਹੁੰਦੇ ਆ ਜਾਂ ਪੈਰਾਮਿਲਟਰੀ ਫੋਰਸਿਸ ਦੇ ਵਿੱਚ ਜਾਣਾ ਚਾਹੁੰਦੇ ਆ ਉਹਨਾਂ ਵਾਸਤੇ ਅਸੀਂ 78 ਲੱਖ ਦੀ ਲਾਗਤ ਨਾਲ ਜਿਹੜਾ ਉਹ ਸਿੰਥੈਟਿਕ ਕੋਰਟ ਲਗਾਉਣ ਜਾ ਰਹੇ ਹਾਂ ਔਰ ਮੈਂ ਉਮੀਦ ਰੱਖਣਾ ਕਿ ਹੁਣ ਪਰਮਾਤਮਾ ਅੱਗੇ ਵੀ ਇਹ ਦੁਆ ਕਰਾਂ ਕਿ ਸਾਨੂੰ ਥੋੜ੍ਹਾ ਜਿਹਾ ਟਾਈਮ ਮਿਲ ਜਾਵੇ ਕਿਤੇ ਕੋਡੋ ਕਨੈਕਟ ਨਾ ਲੱਗੇ ਨਹੀਂ ਤਾਂ ਸਾਡਾ 2 ਮਹੀਨੇ ਪ੍ਰੋਜੈਕਟ ਲੇਟ ਹੋ ਜਾਣਾ ਔਰ ਇਸੇ ਤਰ੍ਹਾਂ ਅਸੀਂ ਕਈ ਹੋਰ ਨਵੇਂ ਜਿਹੜੇ ਪ੍ਰੋਜੈਕਟ ਲਿਆ ਰਹੇ ਹਾਂ ਉਹ ਸਾਡਾ ਮੇਨ ਮਕਸਦ ਸਿਰਫ ਆਪਣੇ ਇਲਾਕੇ ਦਾ ਵਿਕਾਸ ਕਰਾਉਣਾ ਆਪਣੇ ਨੌਜਵਾਨ ਸਾਥੀਆਂ ਦਾ ਵਿਕਾਸ ਕਰਾਉਣਾ ਸਾਡਾ ਜਿਹੜਾ ਪਿਛਲੀ ਤੁਸੀਂ ਸਰਕਾਰਾਂ ਵੇਖੀਆਂ ਬੀਜੇਪੀ ਅਕਾਲੀ ਗੌਰਮੈਂਟ ਰਹੀ ਹੈ ਪਾਰਟੀ ਕੋਈ ਵੀ ਬੁਰੀ ਨਹੀਂ ਹੁੰਦੀ ਉੱਥੋਂ ਦੇ ਨੁਮਾਇੰਦੇ ਬਲਕਿ ਬੁਰੇ ਹੁੰਦੇ ਆ ਪਾਰਟੀ ਜਿਹੜੀ ਹੈ ਉਹ ਨਹੀਂ ਉਹਦੇ 'ਤੇ ਮੈਂ ਦੋਸ਼ ਨਹੀਂ ਦੇ ਸਕਦਾ ਕਿਉਂਕਿ ਜਿਹੜੇ ਅੱਗੇ ਨੁਮਾਇੰਦਗੀ ਕਰਦੇ ਆ ਉਹਨਾਂ ਦਾ ਦੋਸ਼ ਹੁੰਦਾ ਪਿਛਲੇ ਸਮੇਂ 'ਚ ਤੁਸੀਂ ਵੇਖਿਆ ਸਾਡੇ ਦੜਾਦੜ ਇਲਾਕੇ ਦੇ ਵਿੱਚ 2 ਨੰਬਰ ਦੀ ਸ਼ਰਾਬ ਦਾ ਬਿਜ਼ਨਸ ਚੱਲ ਰਿਹਾ ਸੀ ਨਸ਼ੇ ਪੱਤਿਆਂ ਦਾ ਚੱਲ ਰਿਹਾ ਸੀ ਅੱਜ ਅਸੀਂ ਬੜੇ ਖੁਸ਼ ਹਾਂ ਕਿ ਅਸੀਂ ਉਹਨਾਂ 'ਤੇ ਨਕੇਲ ਪਾਈ ਹੈ ਔਰ ਖਾਸ ਕਰਕੇ ਮੈਂ ਆਪਣੇ SSP ਸਾਹਿਬ ਆਪਣੇ SHO ਸਾਹਿਬ DSP ਸਾਹਿਬ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜਿਹਨਾਂ ਨੇ ਦਿਨ ਰਾਤ ਕਰਕੇ ਇਹਨਾਂ ਦੇ ਉੱਤੇ ਜਿਹੜੀ ਇਹਨਾਂ ਦੀ ਹੈ ਨੱਥ ਕੱਸੀ ਹੈ ਔਰ ਉਮੀਦ ਕਰਨਾ ਇਸੇ ਤਰ੍ਹਾਂ ਅਸੀਂ ਸਪੋਰਟਸ ਐਕਟੀਵਿਟੀਆਂ ਦੇ ਉੱਤੇ ਕੰਮ ਕਰਦੇ ਰਹੀਏ ਔਰ ਨੌਜਵਾਨ ਸਾਥੀਆਂ ਨੂੰ ਖੁਸ਼ ਸਰ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਜਿਹੜਾ ਯੂਥ ਲਈ ਹੈ ਇੰਪਲਾਇਮੈਂਟ ਦਾ ਵੀ ਹੈ ਕਿ ਬੱਚੇ ਪੜ੍ਹ ਲਿਖ ਜਾਂਦੇ ਆ ਲੇਕਿਨ ਰੋਜ਼ਗਾਰ ਨਹੀਂ ਮਿਲਦਾ ਇਸ ਲਈ ਸਰਕਾਰ ਕੀ ਉਪਰਾਲਾ ਕਰ ਰਹੀ ਹੈ ਦੇਖੋ ਤੁਹਾਨੂੰ ਪਤਾ ਸਾਡਾ ਨੀਂਹ ਪਹਾੜੀ ਇਲਾਕਾ ਹੈ ਔਰ ਸਾਡੇ ਇੱਥੇ ਰੋਜ਼ਗਾਰ ਦੇ ਨੇ ਸਾਧਨ ਨਹੀਂ ਸੀਗੇ ਇਸੇ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਅੱਜ ਤੁਸੀਂ ਚਮਰੋੜ ਵਾਲੇ ਪਾਸੇ ਜਾਓ ਰਣਜੀਤ ਸਾਗਰ ਦੀ 27 ਕਿਲੋਮੀਟਰ ਦੀ ਲੇਕ ਸੀ ਸਾਨੂੰ ਪਤਾ ਹੈ ਕਿ ਸਾਡੇ ਜਿਹੜੇ ਇੱਥੇ ਨੌਜਵਾਨ ਪੜ੍ਹੇ ਲਿਖੇ ਵੀ ਨੇ ਕੁਛ ਲੋਕ ਇਹੋ ਜਿਹੇ ਨੌਜਵਾਨ ਹੈ ਜਿਹੜੇ ਮੈਟ੍ਰਿਕ ਕਲਾਸ ਤੱਕ ਹੀ ਪੜ੍ਹੇ ਨੇ ਕੁਛ ਇਹੋ ਜਿਹੇ ਸਾਡੇ ਨੌਜਵਾਨ ਭੈਣਾਂ ਭਰਾ ਇਹੋ ਜਿਹੇ ਨੇ ਜਿਹੜੇ ਪੜ੍ਹੇ ਹੀ ਨਹੀਂ ਹੈ ਔਰ ਉਹਨਾਂ ਨੂੰ ਵੇਖਦੇ ਅਸੀਂ ਇੱਥੇ ਟੂਰਿਜ਼ਮ ਇੰਡਸਟਰੀ ਲਿਆਉਣ ਲਈ ਇੱਥੇ ਇੰਟਰਨੈਸ਼ਨਲ ਟੂਰਿਜ਼ਮ ਹੱਬ ਜਿਹੜੀ ਅਨਾਊਂਸ ਕਰਾਈ ਹੈ ਔਰ ਮੈਨੂੰ ਉਮੀਦ ਹੈ ਕਿ ਸਾਡੇ ਜਿਹੜੇ 300 ਕਰੋੜ ਦੇ ਜਿਹੜੇ ਟੈਂਡਰ ਲਗਾਏ ਗਏ ਨੇ ਇਹਦੇ ਟੂਰਿਜ਼ਮ ਇੰਡਸਟਰੀ ਦੇ ਉਹ ਬਹੁਤ ਜਲਦੀ ਉਹਨਾਂ ਟੈਂਡਰਸ ਦੇ ਉੱਤੇ ਜਦੋਂ ਐਕਸ਼ਨ ਹੋਏਗਾ ਤੇ ਅਰਾਊਂਡ 4-5 ਹਜ਼ਾਰ ਜਿਹੜਾ ਰੋਜ਼ਗਾਰ ਹੈ ਉਹ ਸਾਡੇ ਜਿਹੜੇ ਨੌਜਵਾਨ ਸਾਥੀਆਂ ਨੂੰ ਮਿਲਣ ਜਾ ਰਿਹਾ ਲੇਕਿਨ ਇੱਕ ਚੀਜ਼ ਹੋਰ ਦੱਸ ਰਿਹਾ ਜਿਵੇਂ ਹਿਮਾਚਲ ਦੇ ਵਿੱਚ ਹੁੰਦਾ ਸੀ ਕਿ 75% ਦਾ ਰੋਜ਼ਗਾਰ ਸੀਗਾ ਉਹ ਉਹਨਾਂ ਦੇ ਲੋਕਲ ਬੰਦਿਆਂ ਨੂੰ ਤੇ 25% ਆਊਟਸਾਈਡ ਨੂੰ ਮਿਲਦਾ ਸੀ ਲੇਕਿਨ ਅਸੀਂ ਰਿਕੁਐਸਟ ਕੀਤੀ ਸੀ ਆਪਣੇ CM ਸਾਹਿਬ ਅੱਗੇ ਔਰ ਸਾਡੀ ਇੱਕ ਨਵੀਂ ਜਿਹੜੀ ਪਾਲਿਸੀ ਹੈ ਉਹਦੇ ਵਿੱਚ ਅਸੀਂ ਕਰਤਾ ਕਿ 100% ਜਿਹੜਾ ਰੋਜ਼ਗਾਰ ਹੈ ਸਾਡੇ ਕੰਢੀ ਦੇ ਇਲਾਕੇ ਦੇ ਸਾਡੇ ਵਿਧਾਨ ਸਭਾ ਦੇ ਲੋਕਾਂ ਦੇ ਪਹਿਲੇ ਵੀ ਇਹੋ ਜਿਹੀ ਕਈ ਵਾਰੀ ਅਨਾਊਂਸਮੈਂਟਾਂ ਹੋ ਚੁੱਕੀਆਂ ਕਿਆ ਇਹ ਅਨਾਊਂਸਮੈਂਟ ਪੱਕੀ ਹੋਏਗੀ ਜਾਂ ਵੀ ਅਨਾਊਂਸਮੈਂਟ ਹੀ ਰਹਿ ਜਾਏਗੀ ਰੋਜ਼ਗਾਰ ਦੇ ਬਾਰੇ ਜਿਹੜੀ ਹੈ ਜਿਹੜਾ ਤੁਸੀਂ ਕੁਐਸਚਨ ਕੀਤਾ ਹੈ ਅਗਰ ਤੁਹਾਨੂੰ ਪੱਤਰਕਾਰਿਤਾ ਦਾ ਬੜਾ ਸ਼ੌਂਕ ਹੈ ਔਰ ਮੈਂ ਉਮੀਦ ਕਰਨਾ ਤੁਸੀਂ ਇਹਨੂੰ ਕੱਟੋਗੇ ਨਹੀਂ
ਤੇ ਤੁਹਾਨੂੰ ਵੀ ਇੰਨਾ ਪਤਾ ਹੋਏਗਾ ਪਹਿਲੇ ਅਨਾਊਂਸਮੈਂਟਾਂ ਹੁੰਦੀਆਂ ਸੀ ਹੁਣ ਕੰਮ ਹੁੰਦੇ ਆ ਜਾਓ ਤੁਸੀਂ ਜਮਰੋੜ ਪਤਨ ਚਲ ਜਾਓ ਅੱਜ ਇਤਵਾਰ ਹੀ ਹੈ ਅੱਜ ਵੀ ਚਲ ਜਾਓ ਉੱਥੇ 5-7 ਹਜ਼ਾਰ ਬੰਦਾ ਹੋਏਗਾ ਸੋ ਪਲੀਜ਼ ਕਾਈਂਡਲੀ ਇੱਕ ਤੁਹਾਡੇ ਅੱਗੇ ਰਿਕੁਐਸਟ ਹੈ ਪੱਤਰਕਾਰ ਤਾਂ ਕਰੋ ਲੇਕਿਨ ਸੱਚਾਈ ਦੀ ਕਰੋ ਕਦੀ ਉਹੋ ਜਿਹੀ ਪੱਤਰਕਾਰਤਾ ਨਾ ਕਰੀਏ ਜਿੱਥੇ ਅਸੀਂ ਕਿਸੇ ਕਟਾਕਸ਼ ਕਰਨੇ ਆ ਅਸੀਂ ਜੋ ਕਿਹਾ ਤੱਥਾਂ ਦੇ ਆਧਾਰ ਦੇ ਉੱਤੇ ਕੀਤਾ ਅੱਜ ਤੁਸੀਂ ਜਾਓ ਸਾਡਾ ਏਰੀਆ ਦੇਖੋ ਕਿੰਨਾ ਡਿਵੈਲਪ ਹੋਇਆ ਅੱਜ ਤੋਂ ਪਹਿਲੇ ਕਿਉਂ ਨਹੀਂ ਸੀ ਪਹਿਲੇ ਵੀ ਤਾਂ ਨੁਮਾਇੰਦੇ ਸੀ ਪਹਿਲੇ ਵੀ ਤਾਂ ਕੰਮ ਕਰਨ ਵਾਲੇ ਸੀ ਲੇਕਿਨ ਗੱਲ ਇਹ ਹੈ ਕਿ ਕਹਿਣਾ ਤੇ ਕਰਨਾ ਕਥਨੀ ਤੇ ਕਰਨੀ 'ਚ ਬੜਾ ਫਰਕ ਹੁੰਦਾ ਅਸੀਂ ਕੰਮ ਕਰਕੇ ਦਿਖਾਉਂਦੇ ਹਾਂ ਇਹ ਗੱਲਾਂ ਸ਼ਗੂਫੇ ਬਾਬਾ ਜੀ ਵਾਲੀ ਕਰਨੀਆਂ ਹੋਰ ਤੁਸੀਂ ਪੁੱਛਣਾ ਚਾਹੁੰਦੇ ਪੁੱਛੋ।